हाल चाल है दोस्तों। होप करदा कि तुसीं सारे ठीक होवोगे ते तुहाडा स्वागत है अज दे ब्लॉग च। ते अज दा ब्लॉग होण जा रहा है, दो बुलेट आए अपने कोल, एक अपना ही आ, एक बुलेट आया भूआ ते मुंडे दा स्पैशल ब्लॉग दे बनाउण दे करके मंगाया है। ते ब्लॉग नूं सपोर्ट करिया करो भरा, ते चैनल सबसक्राइब कर लो। ते बुलेटां दी दवांगे तुहानूं डिटेल, ते साउंड भी चैक करावांगे दोवां बुलेटां दी। एक हैगा आ इलैक्ट्रा 2006 मॉडल आ, ते एक हैगा स्टैंडर्ड 2015 मॉडल आ। ते हुण मिलदे आं आपां बुलेटां दे नाल ते दिखाउने तुहानूं बुलेट। ते लो जी मित्रो, आ हैगा आ बुलेट अपनी भूआ दे मुंडे दा। ये मंगाया एक आपां स्पैशल आवाज़ टैसट करन वास्ते। मैं कहा देख लईए इलैक्ट्रे दी किद्दां दी आ ते स्टैंडर्ड दी किद्दां दी, की फर्क है आवाज़ दे विच, तुसीं भी देख लिओ। ये थोड़ा जिद्दां मोडीफाई ज़्यादा, अपने वाला थोड़ा घट्ट आ। ਇਹਦੀ ਹੈਡਲਾਈਟ भी चेंज की आ, ते टायर भी बैक साइड वाला तुसीं देख सकते हैं, बर्फी गुड्डी टायर पाया। ते बाकी सारा ठीक है, हॉर्न लगे हुए आ वड्डे। ते ये हैगा जी 2015 मॉडल दस्सिया मैं तुहानूं। ते अपने वाला खड़ा अंदर, वो भी मैं तुहानूं दिखाउणा। लो जी अपने वाला बुलेट, ये अंदर तां खड़ा कीता हैगा, ते बाहर अपने सड़क दा काम चलदा सी थोड़ा जिहा पिंड, ते इस करके इहनूं अंदर लाया सी क्योंकि बाहर मिट्टी बहुत उड़दी आ। हुण इहनूं मैं बाहर कढ लवां ते फिर तुहानूं दिखाउणा आ। ते लो जी मैं अपने वाला बुलेट भी कढ लिया बाहर, ते हुण आपां तुहानूं इहनां दी साउंड भी चैक करवाउने आ। पहिलां इहदे बारे थोड़ी जी डिटेल दे देवां। ये हैगा इलैक्ट्रा 2006 मॉडल आ, बिल्कुल ओरिजिनल आ, देख ही सकते हैं तुसीं। ते बस ਇਹਦਾ ਸਲੈਂਸਰ ਤੇ ਬੈਂਟ ਚੇਂਜ ਆ। ਤੇ ਮੈਕ ਵੀ 2006 ਦੇ ਵਿੱਚ ਹੀ ਪਵਾ ਲਿਆ ਸੀਗੇ, ਉਦੋਂ ਹੀ ਜਦੋਂ ਲਿਆ ਸੀ ਬੁਲਟ ਬਾਪੂ ਉਹਨਾਂ ਨੇ, ਉਦੋਂ ਹੀ ਪਵਾਈ ਸੀ ਮੈਕ। ਤੇ ਬਾਕੀ ਇਹਨੂੰ ਹੌਰਨ ਲਾਏ ਆਪਾਂ, ਲਾਈਟ ਇਹਦੀ ਬਸ ਇਕੱਲਾ ਮਿਰਰ ਚੇਂਜ ਕਰਾਇਆ, ਬਾਕੀ ਸਿੰਪਲ ਹੀ ਆ। ਤੇ ਬਾਕੀ ਆਹ ਇਹਦਾ ਤਾਂ ਤੁਹਾਨੂੰ ਦੱਸ ਹੀ ਦਿੱਤਾ। ਹੁਣ ਕਰਾਉਣੇ ਤੁਹਾਨੂੰ ਸਾਊਂਡ ਚੈੱਕ। ਪਹਿਲਾਂ ਤੁਹਾਨੂੰ ਕਰਾਉਣੇ ਆ ਸਟੈਂਡਰਡ ਦੀ ਚੈੱਕ, ਕੀ ਸਾਊਂਡ ਆ ਸਟੈਂਡਰਡ ਦੀ। ਤੇ ਲਓ ਜੀ ਕਰੋ स्टैंडर्ड दी साउंड चैक, दस्सिओ कित्तां दी लगी। आ हैगा जी स्लो RPM, ते स्लो ते आ आवाज़ है जी। ਇਹ ਸੀਗੀ ਜੀ ਸਟੈਂਡਰਡ ਦੀ ਸਾਊਂਡ, ਤੇ ਦੱਸਿਓ ਕਿੱਦਾਂ ਦੀ ਲੱਗੀ। ਤੇ ਹੁਣ ਇਲੈਕਟਰਾ ਦੀ ਵੀ ਸੁਣਾਉਂਦੇ ਆ ਤੁਹਾਨੂੰ। ਇਲੈਕਟਰਾ ਮੈਂ ਹੈਗਾ ਜੀ ਇਕੱਲਾ, ਤੇ ਇਹ ਹੁਣ ਮੇਰੇ ਕੋਲ ਸਟਾਰਟ ਹੁੰਦੇ ਦੀ ਵੀਡੀਓ ਨਹੀਂ ਬਣਨੀ ਹੈਗੀ, ਇਹਦੀ ਇਕੱਲੀ ਸਾਊਂਡ ਦਿਖਾਵਾਂਗੇ ਕਿਉਂਕਿ ਇਹਦੀ ਕਿੱਕ ਮਾਰਨ ਵਾਸਤੇ ਪਹਿਲਾਂ ਪ੍ਰੈਸ਼ਰ ਬਣਾਉਣਾ ਪੈਣਾ, ਫਿਰ ਇਹ ਸਟਾਰਟ ਹੋਣਾ ਆ। ਇਹਨੂੰ ਸਟਾਰਟ ਕਰਨਾ ਸਭ ਤੋਂ ਔਖਾ ਆ, ਕਰਕੇ ਦਿਖਾਉਣਾ ਹੁਣ ਤੁਹਾਨੂੰ ਸਟਾਰਟ, ਬਾਅਦ 'ਚ ਮਿਲਦਾ ਸਾਊਂਡ ਚੈੱਕ ਕਰੋ। ਤੇ ਲਓ ਜੀ ਇਲੈਕਟਰਾ ਵੀ ਕਰ ਲਿਆ ਸਟਾਰਟ, ਤੇ ਇਹਦੇ ਮੀਟਰਾਂ ਦੇ ਉੱਤੇ ਟੇਪ ਕੀਤੀ ਹੋਈ ਹੈ, ਮੀਟਰ ਇਹਦੇ ਦਿਖਦੇ ਨਹੀਂ ਗੇ। ਤੇ ਆਵਾਜ਼ ਇਲੈਕਟਰੇ ਦੀ ਆਹ ਹੈ, ਇਹ ਸਲੋ RPM ਤੇ ਦੇਖੋ ਪੂਰੀ ਐਨ ਦੁੱਧ ਦਾਣੇ ਗਿਣਦਾ। ਤੇ ਆਹ ਰੇਸ ਦਿੱਤੀ ਤੇ ਦੱਸਿਓ ਕਿਹਦੀ ਆਵਾਜ਼ ਘੈਂਟ ਲੱਗੀ। ਤੇ ਲਓ ਜੀ ਆਹ ਸੀਗੀ ਦੋਵੇਂ ਬੁਲਟਾਂ ਦੀ ਆਵਾਜ਼, ਤੇ ਦੱਸਿਓ ਕਿਹਦੀ ਆਵਾਜ਼ ਜ਼ਿਆਦਾ ਘੈਂਟ ਲੱਗੀ। ਤੇ ਜੇ ਤੁਹਾਨੂੰ ਇਹ ਤਾਂ ਦੋਵਾਂ 'ਚੋਂ ਪਟਾਕਿਆਂ ਦੀ ਵੀਡੀਓ ਵੀ ਚਾਹੀਦੀ ਹੋਊਗੀ, ਦੇਖ ਕਿਹੜਾ ਪਟਾਕਾ ਖਰਾ ਮਾਰਦਾ, ਉਹ ਵੀ ਤੁਹਾਨੂੰ ਦਿਖਾ ਦੇਵਾਂਗੇ, ਕਮੈਂਟ ਕਰਕੇ ਦੱਸ ਦਿਓ ਜੇ ਪਟਾਕੇ ਵਾਲੀ ਵੀਡੀਓ ਚਾਹੀਦੀ ਹੋਊਗੀ। ਤੇ ਆਹ ਵਾਲੀ ਆਵਾਜ਼ ਦੀ ਵੀਡੀਓ ਸੀਗੀ, ਤੇ ਕਰੋ ਇੰਜੋਏ ਵੀਡੀਓ ਨੂੰ। ਤੇ ਨੈਕਸਟ ਵੀਡੀਓ ਬਹੁਤ ਜਲਦ ਆਊਗੀ, ਤੇ ਇਸ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਹ ਫਰੰਟ ਲਾਈਟ ਆ ਜਿਹੜੀ, ਇਹਦੀ DRL ਆ ਜਗਦੀ ਹੈ ਜੀ, ਨਾਈਟ ਸ਼ਾਟ ਮੈਂ ਕਿਹਾ ਐਡ ਕਰਦੀ ਹੈ। ਆਹ DRL ਆ, ਤੇ ਆਹ ਹੈਗਾ ਜੀ ਹਾਈ ਬੀਮ, ਸੌਰੀ ਇਹ ਲੋ ਬੀਮ ਹੈ ਜੀ, ਇਹ ਲੋ ਬੀਮ ਆ।
ਤੇ ਹੁਣ ਐਡ ਕਰ ਹਾਈ ਕਰਦੇ ਆ। ਲਓ ਜੀ ਆ ਹਾਈ ਆ। ਤੇ ਹੁਣ ਤੁਹਾਨੂੰ ਲਾਈਟ ਦਿਖਾਉਂਦੇ ਆ ਗਾਂ ਕਿੰਨੀ ਲਾਈਟ ਪੈਂਦੀ ਇਹਨਾਂ ਦੀ। ਆਹ ਹਜੇ DRL ਹੀ ਆ ਆਫ ਆ DRL ਆ ਜੀ। ਤੇ ਆਹ ਹੈਗੀ ਆ ਲੋ ਬੀਮ ਤੇ ਆਹ ਹਾਈ ਆ ਜੀ, ਦੇਖ ਲਓ। ਤੇ ਇੱਕ ਲੱਗੀ ਹੋਈ ਆ ਜੀ ਇਹਦੇ ਇੱਥੇ ਥੱਲੇ PCR। ਲਓ ਜੀ ਆਹ ਇੱਕ ਥੱਲੇ PCR ਲੱਗੀ ਹੋਈ ਆ। ਬਸ ਜੀ ਆਹ ਇਹਦੇ ਲਾਈਟਿੰਗ ਦਾ ਸਿਸਟਮ ਆ।